ਨੈਸ਼ਨਲ ਹਾਈਵੇ ਤੇ ਇੱਕ ਵੱਡਾ ਹਾਦਸਾ ਵਾਪਰਿਆ ਜਿੱਥੇ ਇੱਕ ਡਬਲ ਡੈਕਰ ਬੱਸ ਜੋ ਸਵਾਰੀਆਂ ਨਾਲ ਭਰੀ ਹੋਈ ਸੀ ਪਲਟ ਗਈ ਹੈ। ਸੜਕ ਦੇ ਵਿਚਾਲੇ ਹੀ ਇਹ ਬੱਸ ਮੁੱਦੀ ਹੋ ਗਈ, ਜਿਸ ਕਰਕੇ ਬੱਸ ਦੇ ਹੇਠਾਂ ਦੱਬਣ ਦੇ ਕਾਰਨ ਇੱਕ ਸਵਾਰੀ ਦੀ ਤਾਂ ਥਾਂ ਹੀ ਮੌਤ ਹੋ ਗਈ, ਜਦਕਿ ਕਈ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਵੱਖ ਵੱਖ ਹਸਪਤਾਲਾਂ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਗੰਭੀਰ ਸੱਟਾਂ ਲੱਗੀਆਂ ਨੇ ਇੱਥੇ ਕਈ ਸਵਾਰੀਆਂ ਨੂੰ, ਜਦਕਿ ਇੱਕ ਸਵਾਰੀ ਦੀ ਥਾਂ ਹੀ ਜਾਨ ਨਿਕਲ ਗਈ, ਮੌਤ ਹੋ ਗਈ ਬੱਸ ਦੇ ਹੇਠਾਂ ਦੱਬਣ ਦੇ ਕਾਰਨ। ਚਸ਼ਮਦੀਦਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਇਹ ਡਬਲ ਡੈਕਰ ਬੱਸ ਇੱਕ ਟਰੱਕ ਦੇ ਨਾਲ ਟਕਰਾਈ ਸੀ, ਜਿਸ ਤੋਂ ਬਾਅਦ ਇਸਦਾ ਸੰਤੁਲਨ ਵਿਗੜਿਆ ਤੇ ਬੱਸ ਸੜਕ ਦੇ ਵਿਚਾਲੇ ਹੀ ਮੁੱਦੀ ਹੋ ਗਈ, ਜਿਸ ਕਰਕੇ ਇੱਕ ਸਵਾਰੀ ਤਾਂ ਇਸ ਬੱਸ ਦੇ ਹੇਠਾਂ ਹੀ ਦੱਬ ਗਈ, ਜਿਸ ਦੀ ਥਾਂ ਹੀ ਜਾਨ ਨਿਕਲ ਗਈ। ਕਈ ਸਵਾਰੀਆਂ ਜੋ ਇਸ ਦੇ ਵਿੱਚ ਬੱਸ 'ਚ ਬੈਠੀਆਂ ਸਨ ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ ਨੇ। ਆਸ ਪਾਸ ਦੇ ਲੋਕਾਂ ਦੇ ਵੱਲੋਂ ਇੱਥੇ ਆ ਕੇ ਰਾਹਤ ਕਾਰਜ ਕੀਤੇ ਗਏ, ਪੁਲਿਸ ਵੀ ਮੌਕੇ ਤੇ ਪਹੁੰਚੀ, ਰਾਹਤ ਤੇ ਬਚਾਅ ਟੀਮਾਂ ਵੀ ਪਹੁੰਚੀਆਂ, ਜਿਨ੍ਹਾਂ ਨੇ ਜ਼ਖਮੀਆਂ ਨੂੰ ਵੱਖ ਵੱਖ ਹਸਪਤਾਲਾਂ ਦੇ ਵਿੱਚ ਪਹੁੰਚਾਇਆ। ਦੱਸਿਆ ਜਾ ਰਿਹਾ ਹੈ ਕਿ ਬੱਸ ਦੀ ਹਾਲਤ ਜਿਹੜੀ ਹੈ ਉਹ ਦੇਖੋ ਕਿਸ ਤਰ੍ਹਾਂ ਦੇ ਨਾਲ ਟੱਕਰ ਹੋਈ ਹੈ ਤੇ ਮੁੱਦੀ ਪਈ ਹੋਈ ਹੈ ਕਰੇਨ ਦੀ ਮਦਦ ਦੇ ਨਾਲ, ਕਰੇਨ ਤੇ ਹਾਈਡਰਾ ਦੀ ਮਦਦ ਦੇ ਨਾਲ ਇਸਨੂੰ ਸਿੱਧਾ ਕੀਤਾ ਗਿਆ ਹੈ। ਸੋ ਅੰਦਾਜ਼ਾ ਲਗਾਇਆ ਜਾ ਸਕਦਾ ਤਸਵੀਰਾਂ ਨੂੰ ਦੇਖ ਕੇ ਕਿ ਹਾਦਸਾ ਕਿੰਨਾ ਭਿਆਨਕ ਰਿਹਾ ਹੈ। ਬੱਸ ਪੂਰੀ ਤਰ੍ਹਾਂ ਦੇ ਨਾਲ ਚਕਨਾ ਚੂਰ ਹੋ ਚੁੱਕੀ ਹੈ, ਅਗਲਾ ਹਿੱਸਾ ਜ਼ਿਆਦਾ ਨੁਕਸਾਨਿਆ ਗਿਆ ਹੈ, ਜਿਸ ਕਰਕੇ ਜਦੋਂ ਇਹ ਬੱਸ ਪਲਟੀ ਮੁੱਦੀ ਹੋਈ ਤਾਂ ਇਸਦੇ ਹੇਠਾਂ ਇੱਕ ਸਵਾਰੀ ਵੀ ਆ ਜਾਂਦੀ ਹੈ, ਜਿਸਦੀ ਥਾਂ ਮੌਤ ਹੋ ਜਾਂਦੀ ਹੈ ਤੇ ਕਈ ਸਵਾਰੀਆਂ ਇੱਥੇ ਜੋ ਬੱਸ ਦੇ ਵਿੱਚ ਸਵਾਰ ਸਨ ਜ਼ਖਮੀ ਹੋਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਸੀ ਬੀ ਗੰਜ ਦੇ ਵਿੱਚ ਤੁਲੀਆ ਦੇ ਵਿੱਚ ਡਬਲ ਡੈਕਰ ਬੱਸ ਪਲਟੀ ਹੈ, ਜਿੱਥੇ ਵੱਡਾ ਨੁਕਸਾਨ ਹੋਇਆ ਹੈ, ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ, ਕਈ ਲੋਕ ਇੱਥੇ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਨੇ।